ਸਪੀਕਰ ਸਾਹਿਬ, ਮਾਣਯੋਗ ਸਪੀਕਰ ਸਾਹਿਬ, ਮੈਂ ਪ੍ਰਸਤਾਵ ਕਰਦਾ ਹਾਂ ਕਿ ਇਹ ਸਦਨ ਇੰਡੀਅਨ ਏਅਰਫੋਰਸ ਸਟੇਸ਼ਨ ਹਲਵਾਰਾ, ਜ਼ਿਲ੍ਹਾ ਲੁਧਿਆਣਾ ਵਿਖੇ ਬਣਾਏ ਜਾ ਰਹੇ ਅੰਤਰਰਾਸ਼ਟਰੀ ਹਵਾਈ ਅੱਡੇ ਦਾ ਨਾਮ ਸ਼ਹੀਦ ਕਰਤਾਰ ਸਿੰਘ ਸਰਾਭਾ ਅੰਤਰਰਾਸ਼ਟਰੀ ਹਵਾਈ ਅੱਡਾ ਰੱਖਣ ਲਈ ਸ਼ਹਿਰੀ ਹਵਾਬਾਜ਼ੀ ਮੰਤਰਾਲੇ ਭਾਰਤ ਸਰਕਾਰ ਨੂੰ ਭੇਜਣ ਦੀ ਪੁਰਜ਼ੋਰ ਸਿਫਾਰਿਸ਼ ਕਰਦਾ। ਸਭ ਤੋਂ ਪਹਿਲਾਂ ਤਾਂ ਮੈਂ ਪਵਿੱਤਰ ਸਦਨ ਦੇ ਵਿੱਚ ਮੌਕਾ ਦੇਣ 'ਤੇ ਧੰਨਵਾਦ ਕਰਦਾ ਔਰ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਯੋਗਦਾਨ ਹੈ ਦੇਸ਼ ਦੀ ਆਜ਼ਾਦੀ 'ਚ, ਉਹਨੂੰ ਅੱਜ ਯਾਦ ਕੀਤਾ ਗਿਆ। ਉਹਨਾਂ ਦੇ ਨਾਂ 'ਤੇ ਸ਼ਹੀਦ ਕਰਤਾਰ ਸਿੰਘ ਅੰਤਰਰਾਸ਼ਟਰੀ ਕਰਤਾਰ ਸਿੰਘ ਸਰਾਭਾ ਅੰਤਰਰਾਸ਼ਟਰੀ ਹਵਾਈ ਅੱਡਾ ਹਲਵਾਰੇ ਵਾਲਾ ਜਿਹੜਾ, ਉਹਦਾ ਅਸੀਂ ਪ੍ਰਸਤਾਵ ਅੱਜ ਇੱਥੇ ਲੈ ਕੇ ਆਉਂਦਾ ਔਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ, ਕਿਸੇ ਵੀ ਮੈਂਬਰ ਨੂੰ ਇੱਥੇ ਕੋਈ ਦੱਸਣ ਦੀ ਜਾਂ ਉਹਨਾਂ ਬਾਰੇ ਤਿਆਰੀ ਕਰਨ ਦੀ ਲੋੜ ਹੋਊਗੀ ਜਾਂ ਹੋਮਵਰਕ ਕਰਨ ਦੀ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਬਾਰੇ ਜੇ ਬੋਲਣਾ ਪੈ ਜੇ ਤਾਂ ਅਸੀਂ ਸਾਰੇ ਜਾਣਦੇ ਹਾਂ। ਮੈਂ ਮਨਪ੍ਰੀਤ ਸਿੰਘ ਜੀ, ਆਲੀ ਸਾਹਿਬ, ਅਸ਼ਵਨੀ ਸ਼ਰਮਾ ਜੀ, ਡਾਕਟਰ ਛੱਤਰਪਾਲ ਜੀ, ਜਿਨ੍ਹਾਂ ਨੇ ਹੈਲਦੀ ਡਿਬੇਟ ਦੇ ਵਿੱਚ ਪਾਰਟੀਸਪੇਟ ਕੀਤਾ ਔਰ ਖੁੱਲ੍ਹੇ ਦਿਲੋਂ ਇਸ ਨੇਕ ਕੰਮ ਲਈ ਸਰਕਾਰ ਦਾ ਸਹਿਯੋਗ ਕੀਤਾ, ਉਹਦੇ ਲਈ ਮੈਂ ਧੰਨਵਾਦ ਕਰਦਾ। ਜਿਸ ਤਰ੍ਹਾਂ ਮੈਡਮ ਮਾਨੁਕੇ ਨੇ ਦੱਸਿਆ, ਉਹਨਾਂ ਬਾਰੇ ਬੋਲਣਾ ਕੋਈ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਜਿਹੜੀ ਜਦੋਂ ਪੜ੍ਹਦੇ ਹਾਂ ਤਾਂ ਕਈ ਵਾਰੀ ਸੋਚ ਦੇ ਵਿੱਚ ਪੈ ਜਾਂਦੇ ਹਾਂ, ਲੂੰ ਕੰਡੇ ਖੜ੍ਹੇ ਹੋ ਜਾਂਦੇ ਨੇ ਕਿ ਉਸ ਉਮਰ ਦੇ ਵਿੱਚ ਪਾਇਲਟ ਦਾ ਕੋਰਸ ਕਰਨਗੇ, ਜਿਸ ਵੇਲੇ ਜਿਸ ਤਰ੍ਹਾਂ ਜਾਲੀ ਸਾਹਿਬ ਨੇ ਦੱਸਿਆ ਕਿ ਜਹਾਜ਼ ਹੁੰਦੇ ਨਹੀਂ ਸੀ, ਸ਼ਿਪ 'ਚ ਗਏ ਅਤੇ ਪਾਇਲਟ ਦਾ ਕੋਰਸ ਕਰਨਗੇ, ਗਦਰੀ ਬਾਬਿਆਂ ਨਾਲ ਮੇਲ ਹੋਇਆ, ਗਦਰ ਅਖਬਾਰ ਚਲਾਇਆ ਔਰ ਕੈਲੀਫੋਰਨੀਆ 'ਚ ਸਟੋਕਟਨ ਦੇ ਵਿੱਚ ਅੱਜ ਵੀ ਉਹ ਪ੍ਰੈਸ ਜਿਹੜੀ ਹੈ ਉੱਥੇ ਮੌਜੂਦ ਹੈ, ਜਿਹੜੀ ਜਿਹਤੋਂ ਗਦਰ ਅਖਬਾਰ ਛਪਦਾ ਸੀਗਾ। ਸੋ ਮੈਂ ਪਾਰਲੀਮੈਂਟ ਦੇ ਵਿੱਚ ਵੀ ਇਹ ਬੋਲਿਆ ਸੀਗਾ ਜੀ, ਲੋਕ ਸਭਾ ਦੇ ਵਿੱਚ, ਕਿ ਭਾਰਤ ਰਤਨ ਜਿਹੜੇ ਅਵਾਰਡ ਹੈ, ਭਾਰਤ ਰਤਨ ਉਸ ਵਿਅਕਤੀ ਨੂੰ ਮਿਲਣਾ ਚਾਹੀਦਾ ਜਿਹਨੂੰ ਭਾਰਤ ਰਤਨ ਦੇ ਕੇ ਭਾਰਤ ਰਤਨ ਦੀ ਗਰਿਮਾ ਹੋਰ ਵਧੇ। ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਚੰਦਰ ਸ਼ੇਖਰ ਆਜ਼ਾਦ ਜੀ, ਰਾਮ ਪ੍ਰਸਾਦ ਬਿਸਮਿਲ ਜੀ, ਮਦਨ ਲਾਲ ਢੀਂਗਰਾ ਜੀ, ਰਾਜਗੁਰੂ, ਸੁਖਦੇਵ, ਹਜ਼ਾਰਾਂ ਐਸੇ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਸਾਨੂੰ ਦੇਸ਼ ਲੈ ਕੇ ਦਿੱਤਾ, ਪਰ ਜਿਹੜੇ ਚਲੇ ਗਏ ਨੇ ਸਾਡੇ ਕੁਲੀਗ, ਜ਼ਿਆਦਾਤਰ ਉਹਨਾਂ ਨੇ ਰਾਜ ਕੀਤਾ ਦੇਸ਼ 'ਤੇ। ਭਾਰਤ ਰਤਨ ਅਵਾਰਡ ਪ੍ਰਧਾਨ ਮੰਤਰੀ ਰਿਕਮੈਂਡ ਕਰਦਾ ਜੀ ਕਿ ਇਹਨੂੰ ਦੇ ਦਿੱਤਾ ਜਾਵੇ। ਹੈਰਾਨ ਹੋਵੋਗੇ ਸਰ ਤੁਸੀਂ, ਅੱਜ ਪ੍ਰੈਸ ਵਾਲੇ ਵੀ ਬੈਠੇ ਨੇ, ਦੋ ਪ੍ਰਧਾਨ ਮੰਤਰੀ ਇਹੋ ਜਿਹੇ ਨੇ ਜਿਨ੍ਹਾਂ ਨੇ ਭਾਰਤ ਰਤਨ ਅਵਾਰਡ ਰਿਕਮੈਂਡ ਕੀਤਾ ਕਿ ਮੈਨੂੰ ਹੀ ਦੇ ਦਿੱਤਾ ਜਾਵੇ, ਜਵਾਹਰ ਲਾਲ ਨਹਿਰੂ ਅਤੇ ਇੰਦਰਾ ਗਾਂਧੀ। ਇਹ ਰਿਕਾਰਡ 'ਤੇ ਹੈ ਜੀ,
ਇਹ ਲੋਕ ਸਭਾ 'ਚ ਬੋਲਿਆ ਹੋਇਆ ਜੀ ਮੈਂ, ਮਤਲਬ ਆਪਣੇ ਆਪ ਨੂੰ ਰਿਕਮੈਂਡ ਕਰ ਲਿਆ ਕਿ ਮੈਂ ਹੀ ਭਾਰਤ ਰਤਨ ਹਾਂ। ਸੋ ਅੱਜ ਜੇ ਹੁੰਦੇ ਤਾਂ ਉਹ ਸਵਾਲ ਵੀ ਕਰ ਸਕਦੇ ਸੀ, ਪਰ ਉਹਨਾਂ ਨੂੰ ਪਤਾ ਹੈ ਕਿ ਸਵਾਲ ਇਸ ਗੱਲ 'ਤੇ ਕਰ ਨਹੀਂ ਸਕਦੇ, ਸੱਚ ਹੈ। ਸੋ ਨਾਲ ਨਾਲ ਸ਼ਹੀਦੀ ਦਾ ਦਰਜਾ, ਅਸੀਂ ਜਦੋਂ ਮੋਹਾਲੀ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਰੱਖਿਆ ਤਾਂ ਇੱਕ ਬਹੁਤ ਵੱਡਾ ਇੱਕ ਸਾਡੇ ਕੋਲ ਪੁਆਇੰਟ ਹੈ ਜੀ, ਕਿ ਜੇ ਅਸੀਂ ਹਵਾਈ ਅੱਡਿਆਂ ਦੇ ਨਾਮ, ਅੰਤਰਰਾਸ਼ਟਰੀ ਹਵਾਈ ਅੱਡਿਆਂ ਦੇ ਨਾਮ ਰੱਖ ਸਕਦੇ ਹਾਂ ਤਾਂ ਸ਼ਹੀਦ ਦਾ ਦਰਜਾ ਕਿਉਂ ਨਹੀਂ ਦੇ ਸਕਦੇ। ਲੋਕ ਸਭਾ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਬੁੱਤ ਲੱਗਿਆ ਹੋਇਆ ਬਹੁਤ ਵੱਡਾ, ਉਹ ਵੀ ਇੱਕ ਇਸ ਗੱਲ ਦਾ ਸਬੂਤ ਹੈ। ਸੋ ਅਸੀਂ ਆਪਣੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦੇਣ 'ਚ ਕੋਈ ਕਤਰਾਉਣਾ ਨਹੀਂ ਚਾਹੀਦਾ। ਜਿਸ ਤਰ੍ਹਾਂ ਅਜਾਲੀ ਸਾਹਿਬ ਨੇ ਕਿਹਾ, ਸ਼ਹੀਦ ਜਿਹੜੇ ਨੇ ਉਹ ਕਿਸੇ ਪਰਿਵਾਰ ਦੇ ਨਹੀਂ ਹੁੰਦੇ, ਉਹ ਦੇਸ਼ ਦੇ ਹੁੰਦੇ ਨੇ, ਅਮਰ ਹੁੰਦੇ ਨੇ। ਸੋ ਕਰਤਾਰ ਸਿੰਘ ਸਰਾਭਾ ਜੀ ਨੇ ਜੋ ਲਾਈਨਾਂ ਲਿਖੀਆਂ, ਅੱਜ ਹਜ਼ਾਰਾਂ ਲੋਕ ਜਿਹੜੇ ਨੇ ਉਹ ਪੜ੍ਹਦੇ ਨੇ, ਹਜ਼ਾਰਾਂ ਲੋਕ ਡਰਾਮਿਆਂ ਦੇ ਵਿੱਚ ਉਹ ਚੀਜ਼ਾਂ, ਉਹ ਲਾਈਨਾਂ ਵਰਤੀਆਂ ਜਾਂਦੀਆਂ ਨੇ ਜਦੋਂ ਕਿਤੇ ਕੋਈ ਮੋਟੀਵੇਸ਼ਨਲ ਸਪੀਚਸ ਹੁੰਦੀਆਂ ਨੇ, ਦੇਸ਼ ਦੇ ਦੇਸ਼ ਭਗਤੀ ਨਾਲ ਸੰਬੰਧਿਤ ਕੋਈ ਫੰਕਸ਼ਨ ਹੁੰਦੇ ਨੇ, ਉਦੋਂ ਉਹ ਲਾਈਨਾਂ ਵਰਤੀ ਜਾਂਦੀਆਂ ਨੇ ਕਿ ਸੇਵਾ ਦੇਸ਼ ਦੀ ਜ਼ਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਚੱਲੀਆਂ ਨੇ। 19 ਸਾਲ ਦੀ ਉਮਰ ਦਾ ਇੱਕ ਬੱਚਾ, ਜਿਸ ਤਰ੍ਹਾਂ ਕਿਹਾ ਗਿਆ ਕਿ ਉਦੋਂ ਇੰਨਾ ਜ਼ਿੰਮੇਵਾਰੀ ਦਾ ਅਹਿਸਾਸ ਵੀ ਨਹੀਂ ਹੁੰਦਾ, ਪਰ ਦੇਸ਼ ਲਈ ਜ਼ਿੰਮੇਵਾਰੀ ਦਾ ਐਡਾ ਵੱਡਾ ਅਹਿਸਾਸ ਹੋਣਾ, ਇਹਦਾ ਮਤਲਬ ਪਰਮਾਤਮਾ ਨੇ ਕੁਝ ਖਾਸ ਹੀ ਬਣਾ ਕੇ ਭੇਜੇ ਸੀ। ਸਾਡੇ ਜਿਹੜੇ ਸ਼ਹੀਦ ਸੀ 23 ਸਾਲ ਦੀ ਉਮਰ 'ਚ, ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਜਿਹੜੇ ਕਿ ਉਹਨਾਂ ਦੀ ਫੋਟੋ, ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਹਮੇਸ਼ਾ ਆਪਣੇ ਦਿਲ ਨਾਲ ਲਾ ਕੇ ਰੱਖਦੇ ਸੀ, ਆਪਣੀ ਜੇਬ 'ਚ ਪਾ ਕੇ ਰੱਖਦੇ ਸੀ। ਸੋ ਇਹ ਜਿਹੜਾ ਹਵਾਈ ਅੱਡਾ, ਇਹਦੇ ਵਾਸਤੇ ਬਜਟ ਜਿਹੜਾ ਜਾਰੀ ਕਰ ਦਿੱਤਾ ਗਿਆ, ਮੈਂ ਦੋ ਵਾਰੀ ਉੱਥੇ ਜਾ ਵੀ ਚੁੱਕਿਆ, ਦੀਵਾਰ ਦਾ ਕੰਮ ਚੱਲ ਰਿਹਾ, ਚਾਰ ਦੀਵਾਰੀ ਦਾ, ਟਰਮੀਨਲ ਦਾ ਵੀ ਹੋਜੂਗਾ। ਸਾਡੀ ਜਿਹੜੀ ਅਹਿਮੀਅਤ ਉਹ ਇਹ ਹੈ ਕਿ ਮਈ ਦੇ ਐਂਡ 'ਚ ਜਾਂ ਜੂਨ ਦੇ ਸੈਕਿੰਡ ਵੀਕ ਤੱਕ ਉੱਥੋਂ ਡੋਮੈਸਟਿਕ ਪਹਿਲੀ ਫਲਾਈਟ ਜਿਹੜੀ ਹੈ ਉੱਥੋਂ ਸ਼ੁਰੂ ਹੋ ਜਾਵੇ, ਤਾਂ ਕਿ ਲੁਧਿਆਣੇ ਦੇ ਵਪਾਰੀ ਜਿਹੜੇ ਨੇ ਉਹਨਾਂ ਲਈ ਇੱਕ ਬਹੁਤ ਵੱਡਾ ਰਾਹਤ ਹੋਊਗੀ, ਕਿਉਂਕਿ ਇਸ ਵਕਤ ਲੁਧਿਆਣੇ ਦਾ ਜਿਹੜਾ ਸਾਹਨੇਵਾਲ ਏਅਰਪੋਰਟ ਹੈ ਉਹਦੀ ਪੱਟੀ ਜਿਹੜੀ ਆ ਉਹ ਬਿਲਕੁਲ ਕੰਜਸਟਡ ਏਰੀਏ 'ਚ ਆ ਗਈ, ਉਹ ਵਧਾਈ ਵੀ ਨਹੀਂ ਜਾ ਸਕਦੀ, ਬਹੁਤ ਛੋਟੇ ਜਹਾਜ਼ ਉੱਤਰਦੇ ਨੇ। ਪਰ ਲੁਧਿਆਣੇ ਤੋਂ ਛੋਟੇ ਕਸਬਿਆਂ ਨੂੰ ਬਹੁਤ ਸਾਰੀਆਂ ਫਲਾਈਟਾਂ ਜਾਂਦੀਆਂ ਨੇ, ਪਰ ਲੁਧਿਆਣਾ ਇੱਕ ਮੈਨਚੈਸਟਰ ਕਹਿੰਦੇ ਜਿਹਨੂੰ ਦੇਸ਼ ਦਾ, ਉਹਨੂੰ ਜਿਹੜਾ ਫਲਾਈਟਾਂ ਚੰਡੀਗੜ੍ਹੋਂ ਲੁਧਿਆਣੇ ਦੇ ਵਪਾਰੀਆਂ ਨੂੰ ਜਾਂ ਫਿਰ ਸ਼ਤਾਬਦੀ ਟ੍ਰੇਨ ਵਗੈਰਾ ਲੈਣੀ ਪੈਂਦੀ ਹੈ। ਸੋ ਹਲਵਾਰਾ ਜਿਹੜਾ ਉਹ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਹਵਾਈ ਅੱਡਾ, ਉਹ ਵਪਾਰੀਆਂ ਲਈ ਔਰ ਆਮ ਲੋਕਾਂ ਲਈ ਔਰ ਉਸ ਇਲਾਕੇ ਦੀ ਡਿਵੈਲਪਮੈਂਟ ਲਈ, ਕਿਉਂਕਿ ਬਹੁਤ ਖੁੱਲ੍ਹੀ ਜਗ੍ਹਾ 'ਤੇ ਹੈ ਔਰ ਲੁਧਿਆਣਾ ਹੁਣ ਜਿਹੜਾ ਵਧੂਗਾ ਉੱਧਰ ਨੂੰ ਜ਼ਿਆਦਾ ਵਧੂਗਾ, ਮੁੱਲਾਂਪੁਰ ਸੁਧਾਰ ਵਾਲਾ ਪਾਸਾ ਜਿਹੜਾ। ਸੋ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਬਹੁਤ ਸਾਰੀ ਡਿਵੈਲਪਮੈਂਟ ਹੋਊਗੀ। ਮੈਨੂੰ ਅੱਜ ਬਹੁਤ ਅੱਛਾ ਲੱਗਿਆ ਸਪੀਕਰ ਸਾਹਿਬ, ਮੈਂ ਕਹਿੰਦਾ ਕਿ ਤੁਸੀਂ ਇਹ ਅੱਗੇ ਤੋਂ ਵੀ ਰੀਤ ਚਲਾਓ। ਮੈਂ ਸਾਰੇ MLA ਸਾਹਿਬਾਨ ਨੂੰ ਵੀ ਕਹਿੰਦਾ ਕਿ ਗੈਲਰੀ ਜਿਹੜੀ ਹੈ, ਦਰਸ਼ਕ ਗੈਲਰੀ, ਉਹਦੇ ਵਿੱਚ ਤੁਸੀਂ ਆਪਣੇ ਆਪਣੇ ਹਲਕਿਆਂ ਦੇ ਸਕੂਲਾਂ ਦੇ ਜਿਵੇਂ ਅੱਜ ਬੱਚੇ ਆਏ ਹੋਏ ਨੇ, ਇਹਨਾਂ ਨੂੰ ਜ਼ਰੂਰ ਲੈ ਕੇ ਆਓ ਆਪਣੇ ਸਕੂਲਾਂ ਦੇ ਬੱਚਿਆਂ ਨੂੰ, ਇਹ ਸਿੱਖਣ ਕੁਛ, ਇਹਨਾਂ ਨੂੰ ਪਤਾ ਲੱਗੇ। ਅਸਲ 'ਚ ਇਹ ਇਹਨਾਂ ਦੀ ਕਲਾਸ ਹੀ ਹੈ, ਉਹ ਅਲੱਗ ਗੱਲ ਹੈ ਕਿ ਉਹ ਜਦੋਂ ਇਹ ਪੜ੍ਹਦੇ ਨੇ ਉਹ ਕਿਤਾਬਾਂ 'ਚ ਪੜ੍ਹਦੇ ਨੇ ਸਿਵਿਕ ਵਿਗਿਆਨ ਦੇ ਵਿੱਚ, ਤਾਂ ਕਿ ਵਿਧਾਨ ਸਭਾ ਕੀ ਹੁੰਦੀ ਹੈ, ਉੱਥੇ ਸਪੀਕਰ ਦੀ ਪਰਿਭਾਸ਼ਾ ਦਿਓ, ਵਿਧਾਨ ਪਰਿਸ਼ਦ ਕੀ ਹੁੰਦੀ ਹੈ,
ਹੈ ਨਾ, ਸਵਾਲ ਕਿਵੇਂ ਲਗਾਏ ਜਾਂਦੇ ਹਨ, ਵਿਧਾਨ ਸਭਾ ਦਾ ਸਪੀਕਰ ਕਿਵੇਂ ਚੁਣਿਆ ਜਾਂਦਾ ਹੈ, ਇਹ ਇਹਨਾਂ ਦੇ ਸਵਾਲ ਪੜ੍ਹਦੇ ਹੋਣਗੇ। ਪਰ ਇਹਨਾਂ ਨੇ ਅੱਜ ਵਿਧਾਨ ਸਭਾ ਚੱਲਦੀ ਪਹਿਲੀ ਵਾਰ ਦੇਖੀ, ਇੱਦਾਂ ਦੀ ਲਾਈਫ ਟਾਈਮ ਹੋਊਗਾ। ਮੈਂ ਲੋਕ ਸਭਾ ਦੇ ਵਿੱਚ ਜਦੋਂ ਮੈਂਬਰ ਰਿਹਾ, ਹਰ ਵਾਰ ਮਤਲਬ ਹਰ ਹਫ਼ਤੇ ਲਗਭਗ 4 ਤੋਂ 5 ਸਕੂਲਾਂ ਦੇ 50-50, 60-60 ਬੱਚੇ ਅਸੀਂ ਉੱਥੇ ਗੈਲਰੀ 'ਚ ਲੈ ਕੇ ਜਾਂਦੇ ਸੀ, ਜੋ ਸੰਗਰੂਰ ਦੇ ਸਕੂਲਾਂ ਦੇ, ਹੋਰ ਆਲੇ ਦੁਆਲੇ ਦੇ ਇਲਾਕੇ ਦੇ ਸਕੂਲਾਂ ਦੇ ਬੱਚੇ ਜਿਹੜੇ ਨੇ, ਉਹਨਾਂ ਨੂੰ ਅਸੀਂ ਲੋਕ ਸਭਾ ਦਿਖਾ ਕੇ ਲਿਆਉਂਦੇ ਸੀ, ਅਤੇ ਅੱਜ ਤੱਕ ਉਹ ਬੱਚੇ ਜਿਹੜੇ ਨੇ ਉਹ ਐਕਸਪੀਰੀਅੰਸ ਨੂੰ ਯਾਦ ਕਰਦੇ ਨੇ। ਸੋ ਸ਼ਹੀਦਾਂ ਬਾਰੇ ਅੱਜ ਜਦੋਂ ਇਹ ਜਾ ਕੇ ਆਪਣੇ ਪੇਰੈਂਟਸ ਨਾਲ ਗੱਲ ਕਰਨਗੇ, ਜਿਸ ਤਰ੍ਹਾਂ ਅਸ਼ਵਿਨੀ ਜੀ ਨੇ ਕਿਹਾ ਕਿ ਜਦੋਂ ਪੇਰੈਂਟਸ ਨਾਲ ਇਹ ਗੱਲ ਕਰਨਗੇ ਕਿ ਅੱਜ ਆਹ ਮਤਾ ਪਾਸ ਹੋਇਆ, ਕਿ ਕੁਛ ਪੁੱਛਣਗੇ ਕੌਣ ਸੀ, ਸੋ ਇਹਦਾ ਮਤਲਬ ਜਦੋਂ ਬੱਚਾ ਸਵਾਲ ਪੈਦਾ ਕਰਨ ਲੱਗ ਜਾਏ ਨਾ ਅੱਗੇ, ਸਮਝ ਲਓ ਤੁਹਾਨੂੰ ਸਿਖਾਉਣ ਦਾ ਮੌਕਾ ਮਿਲ ਗਿਆ ਉਹਨੂੰ। ਜੇ ਬੱਚੇ ਨੇ ਪੁੱਛ ਲਿਆ ਕੌਣ ਸੀ, ਤਾਂ ਆਪਾਂ ਨੂੰ ਦੱਸਣ ਦਾ ਮੌਕਾ ਮਿਲ ਗਿਆ ਕਿ ਕੌਣ ਸੀ ਅਤੇ ਕੀ ਕੁਰਬਾਨੀ ਸੀ। ਸੋ ਮੈਂ ਚਾਹੂੰਗਾ ਕਿ ਆਉਣ ਵਾਲੇ ਜਿਹੜੇ ਸੈਸ਼ਨ ਨੇ ਉਹਨਾਂ ਦੇ ਵਿੱਚ ਕਾਂਗਰਸੀ ਆਉਣ ਨਾ ਆਉਣ, ਸਕੂਲਾਂ ਦੇ ਬੱਚੇ ਜ਼ਰੂਰ ਆਉਣੇ ਚਾਹੀਦੇ ਨੇ। ਸੋ ਤਾਂ ਕਿ ਇਹ ਕੁਛ ਸਿੱਖ ਸਕਣ, ਉਹਨਾਂ ਤੋਂ ਵੀ ਸਿੱਖ ਸਕਣ ਕਿ ਐਂ ਨਹੀਂ ਜਾਈਦਾ ਹੁੰਦਾ ਹਾਊਸ ਦੇ ਵਿੱਚੋਂ। ਜੇ ਇਹ ਬੱਚੇ ਕਲਾਸ 'ਚੋਂ ਚਲੇ ਜਾਣ, ਇਹ ਫੇਲ ਹੋ ਜਾਣਗੇ ਸਾਰੇ। ਜੇ ਇਹ ਬੱਚਿਆਂ ਦੀ ਅਟੈਂਡੈਂਸ ਘੱਟ ਜੇ, ਤਾਂ ਇਹਨਾਂ ਨੂੰ ਪੇਪਰਾਂ 'ਚ ਨਹੀਂ ਬੈਠਣ ਦਿੱਤਾ ਜਾਊਗਾ। ਤਾਂ ਇਹੀ ਫਿਰ ਇਹਨਾਂ 'ਤੇ ਵੀ ਲਾਗੂ ਹੋਣਾ ਚਾਹੀਦਾ ਕਿ ਜੇ ਨਹੀਂ ਆਉਂਦੇ ਉਹ ਐਡੇ ਐਡੇ ਸ਼ਹੀਦਾਂ ਦੇ ਬਾਰੇ ਡਿਬੇਟ ਚੱਲ ਰਹੀ ਹੈ, ਸ਼ਹੀਦ ਭਗਤ ਸਿੰਘ ਬਾਰੇ, ਰਾਜਗੁਰੂ ਸੁਖਦੇਵ ਬਾਰੇ ਡਿਬੇਟ ਆਉਣੀ ਹੈ, ਡਰੱਗਸ 'ਤੇ ਡਿਬੇਟ ਹੋਊਗੀ, ਅਤੇ ਉਹਦੇ ਵਿੱਚ ਉਹ ਬਹਿੰਦੇ ਨਹੀਂ, ਇਹਦਾ ਮਤਲਬ ਨਲਾਇਕ ਸਟੂਡੈਂਟ ਨੇ, ਫਿਰ ਉਹਨੂੰ ਤਾਂ ਨਲਾਇਕ ਸਟੂਡੈਂਟ ਹੀ ਕਿਹਾ ਜਾਊਗਾ ਜੀ। ਸੋ ਇਸ ਕਰਕੇ ਲੋਕਾਂ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਇਹ ਹਾਊਸ ਜਿਹੜਾ ਇਹ ਡਿਬੇਟ ਵਾਸਤੇ ਹੈ, ਔਰ ਜਿਹੜੇ ਜਿਹੜੇ ਸਟੂਡੈਂਟ ਨੇ ਖਾਸ ਜਿਵੇਂ ਉਹ ਜਦੋਂ ਟੀਚਰ ਦੀ ਗੱਲ ਸੁਣਦੇ ਨੇ, ਤਾਂ ਜੇ ਟੀਚਰ ਨੂੰ ਸਵਾਲ ਕਰਦੇ ਨੇ ਤਾਂ ਟੀਚਰ ਨੂੰ ਸਿਖਾਉਣ ਦਾ ਮੌਕਾ ਮਿਲਦਾ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇਹ ਪ੍ਰਸਤਾਵ ਪੇਸ਼ ਕਰਨ ਦਾ ਵੀ ਮਾਣ ਬਖਸ਼ਿਆ, ਅਤੇ ਨਾਲ ਨਾਲ ਮੈਂ ਸਾਰੇ ਹਾਊਸ ਦਾ ਜਿੰਨੇ ਮੇ ਸਾਡੇ ਇਸ ਹਾਊਸ ਪਵਿੱਤਰ ਹਾਊਸ ਦੇ ਮੈਂਬਰ ਨੇ, ਉਹਨਾਂ ਨੇ ਵੱਖ ਵੱਖ ਪਾਰਟੀਆਂ ਨਾਲ ਸੰਬੰਧਿਤ ਨੇ, ਉਹਨਾਂ ਨੇ ਇਸ ਪ੍ਰਸਤਾਵ ਦਾ ਸੱਚੇ ਦਿਲੋਂ ਤਹਿ ਦਿਲੋਂ ਸਮਰਥਨ ਵੀ ਕੀਤਾ। ਮੈਂ ਇਸ ਗੱਲ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਮੈਂ ਪ੍ਰਸਤਾਵ ਕਰਦਾ ਕਿ ਇਸ ਪ੍ਰਸਤਾਵ ਨੂੰ ਪਾਸ ਕੀਤਾ ਜਾਵੇ। ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਅੱਜ ਪ੍ਰਕਾਸ਼ ਟੀਵੀ, ਔਰ ਬੈਲ ਆਇਕਨ ਦਬਾਨਾ ਨਾ ਭੁਲੇ।